खड़े हाँ जिथे दियां इह तस्वीर असी आपनों दिखा रहे हैं कि दो जिहड़ियां कारां ने वो आपस के इत्थे टकराइया ने फ्लाई ओवर के उपर आर ओ बी रेलवे ओवर ब्रिज है ये कुराली का जिथे ये दो कारां टकराइया ने आपस के जो इत्थे जो हुण तक दी गलबात तो पता लग्या लेकिन जो सानू जानकारी मिली है कि यह कारां जिहड़ियां ने एक रोपड़ साइड तो आ रही थी तो दूजी जिहड़ी है दूसरी जिहड़ी कार वो चंडीगढ़ साइड तो आ रहे थे तो इस रेलवे ओवर ब्रिज के उपर ये आपस के टकरा गई ने एक कार जी ये सामने दिख रही है इसका नंबर है पी बी 32X3379 और फिलहाल चंडीगढ़ हो गया है ये भी बंदा ठीक है जी ये कार है आइडेंटिफाई हो चुके हैं जी पहुंचे हुए हैं भरा सारे लगे हुए हैं नौजवानों ने भी बहुत हिम्मत दिखाई है भाजी की नाम जी अपना मेरा नाम सुखपाल सिंह है जी थोड़ी ਗੱਡੀ ਦੇ ਨਾਲ ਹੀ ਐਕਸੀਡੈਂਟ ਹੋਇਆ ਐਟੀਕਾ ਕਾਰ ਸੀਗੀ ਤੁਹਾਡੀ ਐਟੀਕਾ ਕਾਰ ਜੀ ਕਿੱਥੋਂ ਆ ਰਹੇ ਸੀਗੇ ਆਪ ਅਸੀਂ ਜੀ ਆਪਣੇ ਸੀਤਲਾ ਮਾਤਾ ਦੇ ਮੱਥਾ ਟੇਕ ਕੇ ਆਪਣੇ ਪਿੰਡ ਨੂੰ ਜਾ ਰਹੇ ਸੀ ਫਤਿਹਪੁਰ ਨੂੰ ਫਤਿਹਪੁਰ ਜੋ ਕਿ ਟੌਂਸੇ ਦੇ ਲਾਗੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਅੱਛਾ ਉੱਧਰ ਸੀਤਲਾ ਮਾਤਾ ਮੰਦਿਰ ਕੁਰਾਲੀ ਮੱਥਾ ਟੇਕ ਕੇ ਵਾਪਸ ਜਾ ਰਹੇ ਹਾਂਜੀ ਵਾਪਸ ਜਾ ਰਹੇ ਸੀ ਅਤੇ ਉੱਧਰੋਂ ਆਲਟੋ ਗੱਡੀ ਮਤਲਬ ਕਿ ਓਵਰਟੇਕ ਕਰਦੀ ਬੰਦੇ ਨੂੰ ਆ ਰਹੀ ਸੀ ਅਤੇ ਅਸੀਂ ਘੱਟੋ ਘੱਟ 200-300 meters ਅੱਗੇ ਹੋਈ ਇਹਨਾਂ ਨੂੰ ਹੋਰ ਓਵਰ ਇੱਥੇ ਆਪਣਾ ਲੈਟਾਂ ਦੇਣੀਆਂ ਸ਼ੁਰੂ ਕਰਤੀਆਂ ਕਿ ਆਪਣਾ ਸਾਈਡ ਕਰ ਲਵੇ ਜਾਂ ਕੁਛ ਵੀ ਕਰ ਲਵੇ ਪਰ ਇਹ ਜਦ ਦੇਖਿਆ ਕਿ ਇੱਧਰ ਉੱਧਰ ਨਹੀਂ ਹੋ ਰਿਹਾ ਕਿਤੇ ਵੀ ਨਹੀਂ ਕਰ ਰਿਹਾ ਤਾਂ ਮੈਂ ਅੱਕ ਕੇ ਆਪਣੀ ਗੱਡੀ ਇੱਕ ਸਾਈਡ ਲਾ ਲਈ ਤਾਂ ਕਿ ਮੇਰੇ ਨਾਲ ਮੇਰਾ ਪੂਰਾ ਪਰਿਵਾਰ ਸੀਗਾ ਸਾਡਾ ਵੀ ਕੋਈ ਬਚਾਅ ਹੋ ਜਾਵੇ ਪਰ ਇਹ ਫਿਰ ਵੀ ਨਾ ਗੱਡੀ ਉੱਧਰ ਨੂੰ ਕਰਦਾ ਸਾਡੇ 'ਚ ਮਾਰ ਕੇ 2-3 palties ਖਾ ਕੇ ਉੱਥੇ ਡਿੱਗ ਗਿਆ ਜਿਸ ਨਾਲ ਇਹਨਾਂ ਦੇ ਸੱਟਾਂ ਲੱਗੀਆਂ ਪਰ ਸਾਡਾ ਪਰਿਵਾਰ ਤਾਂ ਸ਼ਾਇਦ ਬਚ ਗਿਆ ਅਤੇ ਥੋੜ੍ਹੀ ਜਿਹੀ ਮੇਰੇ ਤਾਈ ਦੇ ਕਮਰ 'ਚ ਸੱਟ ਲੱਗੀ ਜੋ ਕਿ ਨੋਰਮਲੀ ਸੀ ਆਪ ਦੀ ਗੱਡੀ ਵਿੱਚ ਕੌਣ ਕੌਣ ਸੀਗੇ ਮੇਰੀ ਗੱਡੀ ਮੇਰੀ ਵਾਈਫ ਸੀਗੀ ਜੀ ਮੇਰੇ ਮਾਤਾ ਮੇਰੀ ਸਿਸਟਰ ਅਤੇ ਮੇਰੀਆਂ ਦੋ ਭਾਬੀਆਂ ਨਾਲ ਉਹਨਾਂ ਦੇ ਬੱਚੇ ਸੀਗੇ ਉਹ ਵੀ 2 ਸਾਲ ਦਾ ਇੱਕ ਕੁੜੀ ਸੀਗੀ ਅਤੇ 3 ਸਾਲ ਦਾ ਮੁੰਡਾ ਅਤੇ ਉਸ ਤੋਂ ਇਲਾਵਾ ਮੇਰੀ ਤਾਈ ਜੀ ਸੀਗੇ ਉਹ ਸਾਰੇ ਠੀਕ ਠਾਕ ਨੇ ਹਾਂਜੀ ਉਹ ਸਾਰੇ ਠੀਕ ਨੇ ਮੇਰੇ ਮਾਤਾ ਅਤੇ ਮੇਰੇ ਤਾਈ ਜੀ ਦੇ ਥੋੜ੍ਹੀ ਸੱਟ ਲੱਗੀ ਕਮਰ 'ਚ ਖਿੱਚ ਪੈ ਗਏ ਉਹ ਵੀ ਉਹਨਾਂ ਨੂੰ ਐਡਮਿਟ ਕਰਾਇਆ ਇੱਥੇ ਨਹੀਂ ਨਹੀਂ ਐਡਮਿਟ ਨਹੀਂ ਨੋਰਮਲ ਟ੍ਰੀਟਮੈਂਟ ਸਪਰੇਅ ਕੀਤੀ ਸੀਗੀ ਉਹਦੇ ਨਾਲ ਥੋੜ੍ਹਾ ਰਿਲੈਕਸ ਮਹਿਸੂਸ ਕਰ ਰਹੇ ਸੀ ਉਹ ਦੂਜੇ ਜਿਹੜੇ ਗੱਡੀ ਵਾਲੇ ਆ ਓਵਰਟੇਕ ਕਰ ਰਹੇ ਉਹ ਓਵਰਟੇਕ ਕਰ ਰਹੇ ਸੀ ਦੂਰੋਂ ਹੀ ਉਹ ਆਪਣੇ ਰੋਪੜ ਵੱਲੋਂ ਆ ਰਹੇ ਸੀ ਅਸੀਂ ਇੱਧਰੋਂ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਜੀ ਇਹਨਾਂ ਨੂੰ ਬਹੁਤ ਹੋਰਨ ਦਿੱਤੇ ਡੀਪਰ ਵੀ ਦਿੱਤੇ ਪਰ ਇਹਨਾਂ ਨੇ ਸਾਈਡ ਨਹੀਂ ਕੀਤੀ ਸਾਡੀ ਹੱਕ ਕੇ ਅਸੀਂ ਗੱਡੀ ਹਟਾ ਲਈ ਖੜੀ ਗੱਡੀ 'ਚ ਮਾਰ ਕੇ ਚੱਲ ਗਏ ਇਹ ਪਰਿਵਾਰ ਦਾ ਬਚਾਅ ਪਰਿਵਾਰ ਦਾ ਸਾਡੇ ਦਾ ਬਚਾਅ ਹੋ ਗਿਆ ਜੀ